ਸਵੈਚ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਮੈਂ ਹਾਂ ਗੁਰਸ਼ਰਨ ਸਿੰਘ। 29 ਜਨਵਰੀ 2026 ਨੂੰ ਲਗਭਗ $55 ਮਿਲੀਅਨ ਸੋਨੇ ਦੇ ਸਕੈਮ ਦੇ ਵਿੱਚ ਡੈਲਸ ਫੋਰਟ ਵਰਥ ਟੈਕਸਸ ਮੈਟਰੋਪਲੈਕਸ ਦੇ ਸ਼ਹਿਰ ਅਰਵਿੰਗ ਵਿੱਚ ਸਥਿਤ ਤਿਲਕ ਜਵੈਲਰ ਅਤੇ ਫ੍ਰਿਸਕੋ ਦੇ ਵਿੱਚ ਸਾਇਮਾ ਜਵੈਲਰਸ ਤੇ ਅਥਾਰਟੀਜ਼ ਵੱਲੋਂ ਰੇਡ ਕੀਤੀ ਗਈ। ਇਸ ਰੇਡ ਦੇ ਵਿੱਚ ਕੋਲਿਨ ਕਾਊਂਟੀ ਸ਼ੈਰਿਫਸ ਡਿਪਾਰਟਮੈਂਟ, ਫੈਡਰਲ ਏਜੰਸੀਜ਼ ਅਤੇ ਲੋਕਲ ਪੁਲਿਸ ਵੀ ਸ਼ਾਮਲ ਸੀ। ਇਹ ਸਾਂਝੇ ਤੌਰ 'ਤੇ ਕੀਤੀ ਗਈ ਇਸ ਕਾਰਵਾਈ ਦੇ ਵਿੱਚ ਦੋ ਜਿਹੜੇ ਸਟੋਰ ਸੀਗੇ ਉਹਨਾਂ ਤੋਂ 9 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਜਿਹੜੀ ਕਾਰਵਾਈ ਸੀ ਉਹ ਇੱਕੋ ਸਮੇਂ ਇਸ ਕਰਕੇ ਕੀਤੀ ਗਈ ਤਾਂ ਕਿ ਇਹ ਆਪਸ ਵਿੱਚ ਕੋਈ ਵੀ ਸੰਪਰਕ ਨਾ ਕਰ ਸਕਣ। ਇਸ ਇਨਵੈਸਟੀਗੇਸ਼ਨ ਦੀ ਜਿਹੜੀ ਸ਼ੁਰੂਆਤ ਸੀ ਤਕਰੀਬਨ 1 ਸਾਲ ਪਹਿਲਾਂ ਸ਼ੁਰੂ ਹੋਈ, ਜਦੋਂ ਕੋਲਿਨ ਕਾਊਂਟੀ ਸ਼ੈਰਿਫਸ ਆਫਿਸ ਦੇ ਵਿੱਚ ਧੋਖਾਧੜੀ ਦੀਆਂ ਕੰਪਲੇਂਟਸ ਮਿਲਣੀਆਂ ਸ਼ੁਰੂ ਹੋਈਆਂ ਤੇ ਧੋਖਾਧੜੀ ਦੇ ਜਿਹੜੇ ਸ਼ਿਕਾਰ ਸੀ ਉਹ ਜ਼ਿਆਦਾਤਰ 65 ਸਾਲ ਤੋਂ ਉੱਪਰ ਰਿਟਾਇਰਡ ਸੀਨੀਅਰ ਸਿਟੀਜ਼ਨ ਨੂੰ ਬਣਾਇਆ ਜਾਂਦਾ ਸੀ। ਇਸ ਠੱਗੀ ਦੀ ਸ਼ੁਰੂਆਤ ਈਮੇਲਸ ਭੇਜ ਕੇ, ਟੈਕਸਟ ਮੈਸੇਜਸ ਭੇਜ ਕੇ ਜਾਂ ਫੋਨ ਕਾਲਸ ਕਰਕੇ ਸ਼ੁਰੂ ਕੀਤੀ ਜਾਂਦੀ ਸੀ। ਜਿਹੜੇ ਸਕੈਮਰ ਸੀ ਉਹ ਆਪਣੇ ਆਪ ਨੂੰ IRS ਡਿਪਾਰਟਮੈਂਟ ਜਾਂ ਹੋਰ ਕੋਈ ਫੈਡਰਲ ਡਿਪਾਰਟਮੈਂਟ, ਸ਼ੈਰਿਫ ਡਿਪਾਰਟਮੈਂਟ ਜਾਂ ਕਿਸੇ ਵੀ ਪੁਲਿਸ ਡਿਪਾਰਟਮੈਂਟ ਦੇ ਇਨਵੈਸਟੀਗੇਟਰ ਦੇ ਤੌਰ 'ਤੇ ਉਹ ਆਪਣੇ ਆਪ ਨੂੰ ਇੰਟਰੋਡਿਊਸ ਕਰਾਉਂਦੇ ਅਤੇ ਗੱਲਬਾਤ ਕਰਦੇ ਕਿ ਤੁਹਾਡਾ ਜਿਹੜਾ ਨਾਮ ਆ ਉਹ ਕਿਸੇ ਵੱਡੇ ਕ੍ਰਾਈਮ ਦੇ ਨਾਲ ਜੁੜਿਆ ਹੋਇਆ ਹੈ ਅਤੇ ਤੁਹਾਨੂੰ ਇਸ ਕ੍ਰਾਈਮ ਦੇ ਜੁਰਮ ਦੇ ਵਿੱਚ ਗ੍ਰਿਫਤਾਰ ਕੀਤਾ ਜਾਵੇਗਾ ਅਤੇ ਬਹੁਤ ਜ਼ਿਆਦਾ ਲੰਬੀ ਸਜ਼ਾ ਹੋਵੇਗੀ। ਫਿਰ ਉਹ ਜਿਹੜੇ ਵਿਕਟਮ ਸੀ ਉਹਨਾਂ ਨੂੰ ਡਰਾ ਧਮਕਾ ਕੇ ਉਹਨਾਂ ਨਾਲ ਸੈਟਲਮੈਂਟਸ ਕਰਦੇ ਅਤੇ ਫਿਰ ਉਹਨਾਂ ਨੂੰ ਮਜਬੂਰ ਕਰਦੇ ਕਿ ਤੁਸੀਂ ਸਾਨੂੰ ਸੋਨੇ ਦੇ ਰੂਪ ਦੇ ਵਿੱਚ ਸਾਡੇ ਏਜੰਟ ਨੂੰ ਜਿਹੜਾ ਸੈਟਲਮੈਂਟ ਦੇ ਤੌਰ 'ਤੇ ਉਹ ਦਿਓ। ਅਮਰੀਕਾ ਦੇ ਵਿੱਚ ਪਰਿਵਾਰਕ ਜਿਹੜਾ ਤਾਣਾ ਬਾਣਾ ਉਹ ਅਜਿਹਾ ਕਿ 95% ਸੀਨੀਅਰ ਸਿਟੀਜ਼ਨ ਇਕੱਲੇ ਹੀ ਰਹਿੰਦੇ ਨੇ ਅਤੇ ਜ਼ਿਆਦਾਤਰ ਜਿਹੜੇ ਬਜ਼ੁਰਗ ਨੇ ਉਹ ਮਾਡਰਨ ਟੈਕਨੋਲੋਜੀ ਤੋਂ ਅਣਜਾਣ ਹੋਣ ਕਰਕੇ ਅਤੇ ਜੇਲ੍ਹ ਟਾਈਮ ਤੋਂ ਡਰਦੇ ਮਾਰੇ ਇਸ ਠੱਗੀ ਦਾ ਸ਼ਿਕਾਰ ਹੋ ਜਾਂਦੇ। ਇਸ ਤੋਂ ਬਾਅਦ ਸਕੈਮਰਸ ਆਪਣੇ ਕੋਰੀਅਰਸ ਨੂੰ ਭੇਜ ਕੇ ਇਹ ਸੋਨਾ ਉਹਨਾਂ ਵਿਕਟਮਸ ਤੋਂ ਲੈ ਲੈਂਦੇ ਅਤੇ ਅੱਗੇ ਕਿਸੇ ਮਿਲੀ ਭੁਗਤ ਵਾਲੇ ਜਵੈਲਰ ਨੂੰ ਵੇਚ ਦਿੱਤਾ ਜਾਂਦਾ ਅਤੇ ਜਵੈਲਰ ਇਸ ਸੋਨੇ ਨੂੰ ਮੈਲਟ ਕਰਕੇ ਉਸ ਨੂੰ ਗੋਲਡ ਬਾਰਸ ਦੇ ਵਿੱਚ ਜਾਂ ਗਹਿਣਿਆਂ ਦੇ ਵਿੱਚ ਤਬਦੀਲ ਕਰ ਲੈਂਦੇ ਅਤੇ ਤਾਂ ਜੋ ਕੋਈ ਸਬੂਤ ਨਾ ਰਹਿ ਸਕੇ। ਇਸੇ ਕਰਕੇ ਇਸ ਨੂੰ ਜਿਹੜਾ ਗੋਲਡ ਬਾਰ ਸਕੈਮ ਦੇ ਨਾਂ 'ਤੇ ਨਾਂ ਦਿੱਤਾ ਗਿਆ। ਕੋਲਿਨ ਕਾਊਂਟੀ ਦੇ ਹੈੱਡ ਜਿਹੜੇ ਸ਼ੈਰਿਫ ਜਿਮ ਸਕਿਨਰ ਨੇ ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਦੱਸਿਆ ਕਿ ਇਸ ਰੇਡ ਦੇ ਵਿੱਚ ਲਗਭਗ $55 ਮਿਲੀਅਨ ਦੇ ਸਕੈਮ ਦਾ ਪਰਦਾਫਾਸ਼ ਹੋਇਆ, ਜਿਸ ਵਿੱਚ ਇਕੱਲੀ ਕੋਲਿਨ ਕਾਊਂਟੀ ਦੀ ਜੇ ਆਪਾਂ ਗੱਲ ਕਰੀਏ ਤਾਂ ਵਿਕਟਿਮਸ ਤੋਂ ਜਿਹੜੇ ਤਕਰੀਬਨ $7 ਮਿਲੀਅਨ ਤੋਂ ਉੱਪਰ ਉਹਨਾਂ ਨੂੰ ਇਸ ਸਕੈਮ ਦਾ ਸ਼ਿਕਾਰ ਬਣਾਇਆ ਗਿਆ। ਇਹਦੇ ਵਿੱਚ ਤਕਰੀਬਨ 200 ਦੇ ਕਰੀਬ ਜਿਹੜੇ ਲੋਕ ਸ਼ਾਮਲ ਨੇ ਔਰ ਇਸ ਰਿਪੋਰਟ ਤੋਂ ਬਾਅਦ, ਇਸ ਛਾਪੇਮਾਰੀ ਤੋਂ ਬਾਅਦ ਹੋਰ ਵੀ ਬਹੁਤ ਸਾਰੇ ਪੀੜਤ ਜਿਹੜੇ ਉਹ ਸਾਹਮਣੇ ਆ ਰਹੇ ਨੇ। ਇਸ ਕਾਰਵਾਈ ਵਿੱਚ ਦੋਵਾਂ ਸਟੋਰਸ ਦਾ ਸਾਰਾ ਸਮਾਨ, ਜਿਹੜਾ ਬੈਂਕ ਅਕਾਊਂਟਸ ਅਤੇ ਹੋਰ ਜਿਹੜੇ ਐਸੈਟਸ ਨੇ ਉਹ ਸੀਜ਼ ਕਰ ਦਿੱਤੇ ਗਏ ਨੇ ਅਤੇ ਜਿਹੜੇ 9 ਦੋਸ਼ੀ ਸੀਗੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਕੇਸ ਹਲੇ ਇਨਵੈਸਟੀਗੇਸ਼ਨ ਦੇ ਅਧੀਨ ਹੈ। ਜੁਰਮ ਸਾਬਤ ਹੋਣ ਤੋਂ ਬਾਅਦ ਲੰਮੀ ਸਜ਼ਾ, ਭਾਰੀ ਜੁਰਮਾਨਾ ਹੋਣਾ ਲਗਭਗ ਤੈਅ ਹੈ। ਜੇ ਸਜ਼ਾ ਦੀ ਗੱਲ ਕਰੀਏ ਤਾਂ $3 ਲੱਖ ਦੇ ਫਰਾਡ ਅਤੇ ਫਸਟ ਡਿਗਰੀ ਫੈਲਨੀ ਦੀ ਸਜ਼ਾ 5 ਸਾਲ ਤੋਂ ਲੈ ਕੇ 99 ਸਾਲ ਤੱਕ ਕਿਤੇ ਵੀ ਉਹ ਤੈਅ ਕੀਤੀ ਜਾ ਸਕਦੀ ਹੈ। DFW ਵਿੱਚ ਰਹਿ ਰਹੇ ਸਾਰੇ ਇੰਡੀਅਨਸ ਇਸ ਸਟੋਰ ਨੂੰ ਬੜੀ ਭਲੀ ਭਾਂਤ ਜਾਣਦੇ ਹੋਣਗੇ ਅਤੇ ਮੈਨੂੰ ਵੀ ਇੱਥੇ ਕਈ ਵਾਰੀ ਜਾਣ ਦਾ ਮੌਕਾ ਮਿਲਿਆ ਔਰ ਜਦੋਂ ਵੀ ਕਿਤੇ ਗਏ ਹਾਂ ਤਾਂ ਇੱਥੇ ਬਹੁਤ ਜ਼ਿਆਦਾ ਭੀੜ ਲੱਗੀ ਹੁੰਦੀ ਸੀ ਔਰ ਇਹ ਦੇਖ ਕੇ ਬੜੀ ਹੈਰਾਨੀ ਹੋਈ ਕਿ ਅਜਿਹੇ ਜਿਹੜੇ ਕਾਰੋਬਾਰੀ ਨੇ ਜਿਨ੍ਹਾਂ ਦਾ ਕਾਰੋਬਾਰ ਬਹੁਤ
ਵਧੀਆ ਤਰੀਕੇ ਨਾਲ ਚੱਲ ਰਿਹਾ, ਉਹ ਵੀ ਇਸ ਤਰ੍ਹਾਂ ਦੇ ਸਕੈਮ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਪਰ ਉਹ ਕਹਿੰਦੇ ਨੇ ਕਿ ਲਾਲਚ ਆ ਜਿਹੜੀ ਉਹ ਬਹੁਤ ਬੁਰੀ ਬਲਾ ਹੈ। ਜੇ ਆਪਾਂ ਇਸ ਮੁਲਕ ਦੀ ਗੱਲ ਕਰੀਏ ਤਾਂ ਇਹ ਮੁਲਕ ਬਹੁਤ ਹੀ ਵਧੀਆ ਮੁਲਕ ਹੈ, ਜਿਸ ਨੇ ਹਰ ਇੱਕ ਦੇਸ਼ ਦੇ ਇਮੀਗ੍ਰੈਂਟ ਨੂੰ ਖੁੱਲ੍ਹੀਆਂ ਬਾਹਾਂ ਨਾਲ ਉਸ ਦਾ ਸਵਾਗਤ ਕੀਤਾ, ਤੇ ਉਹਨਾਂ ਇਮੀਗ੍ਰੈਂਟਸ ਨੇ ਆਪਣੀ ਮਿਹਨਤ ਅਤੇ ਇਮਾਨਦਾਰੀ ਦੇ ਨਾਲ ਵੱਡੇ ਵੱਡੇ ਕਾਰੋਬਾਰ ਵੀ ਖੜੇ ਕੀਤੇ ਨੇ। ਪਰ ਅਜਿਹੇ ਜਿਹੜੇ ਕੁਝ ਲੋਕ ਨੇ, ਉਹਨਾਂ ਲੋਕਾਂ ਲਈ ਉਹ ਜਿਹੜੇ ਇਮਾਨਦਾਰੀ ਨਾਲ ਆਪਣਾ ਜਿਹੜਾ ਜੀਵਨ ਬਤੀਤ ਕਰ ਰਹੇ ਨੇ, ਉਹਨਾਂ ਦੇ ਰਾਹ ਵਿੱਚ ਇਹ ਕੰਡੇ ਬੀਜਣ ਦਾ ਕੰਮ ਕਰ ਰਹੇ ਨੇ। ਜੇ ਇਹਨਾਂ ਵਰਗੇ ਲੋਕ ਠੱਗੀਆਂ ਤੋਂ ਬਾਜ ਨਾ ਆਏ ਤਾਂ ਉਹਨਾਂ ਅਮਨ ਪਸੰਦ ਇਮੀਗ੍ਰੈਂਟਸ ਲਈ ਮੁਸ਼ਕਲਾਂ ਪੈਦਾ ਹੋਣੀਆਂ ਲਾਜ਼ਮੀ ਨੇ। ਜੇ ਆਪਾਂ ਗੱਲ ਕਰੀਏ ਟੈਕਨੋਲੋਜੀ ਦੀ, ਟੈਕਨੋਲੋਜੀ ਵਧਣ ਦੇ ਨਾਲ ਸਾਰੀ ਦੁਨੀਆ ਵਿੱਚ ਸਾਈਬਰ ਕ੍ਰਾਈਮ ਦਾ ਇੱਕ ਰਿਕਾਰਡ ਤੋੜ ਉਹਦੇ ਵਿੱਚ ਵਾਧਾ ਹੋਇਆ, ਤੇ ਜ਼ਿਆਦਾਤਰ ਇਹ ਜਿਹੜੇ ਕ੍ਰਾਈਮ ਰਿਪੋਰਟ ਵੀ ਨਹੀਂ ਹੁੰਦੇ ਅਤੇ ਵੱਖ-ਵੱਖ ਮੁਲਕਾਂ ਤੋਂ ਸਕੈਮਰ ਆਪਰੇਟ ਕਰਨ ਕਰਕੇ ਬਹੁਤ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਇੰਟਰਨੈਸ਼ਨਲ ਜੂਰੀਡਿਕਸ਼ਨਸ ਦੀ ਸਮੱਸਿਆ ਆ ਜਾਂਦੀ ਆ, ਔਰ ਇਹਨਾਂ ਕੇਸਿਸ ਦੇ ਉੱਤੇ ਉਹਨਾਂ ਦੀ ਇਨਵੈਸਟੀਗੇਸ਼ਨ ਦੇ ਉੱਤੇ ਬਹੁਤ ਜ਼ਿਆਦਾ ਪੈਸਾ ਵੀ ਖਰਚ ਕੀਤਾ ਜਾਂਦਾ, ਤੇ ਇਸੇ ਕਰਕੇ ਜਿਹੜੀ ਉਹ ਬਹੁਤ ਸਾਰੇ ਜਿਹੜੇ ਕੇਸ ਨੇ ਉਹ ਨਹੀਂ ਸੋਲਵ ਹੁੰਦੇ। ਤੇ ਇਹ ਜਿਹੜੇ ਕ੍ਰਿਮੀਨਲਸ ਨੇ ਉਸ ਚੀਜ਼ ਦਾ ਫਾਇਦਾ ਉਠਾ ਕੇ ਲੋਕਾਂ ਨੂੰ ਠੱਗਦੇ ਨੇ, ਔਰ ਬਿਲੀਅਨਸ ਆਫ ਡਾਲਰ ਦਾ ਜਿਹੜੀ ਹਰ ਸਾਲ ਠੱਗੀ ਜਿਹੜੀ ਲੋਕਾਂ ਦੇ ਨਾਲ ਹੁੰਦੀ ਆ। ਕਈ ਦੇਸ਼ਾਂ ਦੇ ਵਿੱਚ ਤਾਂ ਵੱਡੇ ਵੱਡੇ ਕਾਰਪੋਰੇਟ ਸਟਾਈਲ ਕਾਲ ਸੈਂਟਰਸ ਬਣੇ ਹੋਏ ਨੇ, ਅਤੇ ਪੋਲੀਟੀਕਲ ਛਤਰਛਾਇਆ ਦੀਆਂ ਖਬਰਾਂ ਆਮ ਹੀ ਨਸ਼ਰ ਹੋ ਚੁੱਕੀਆਂ ਨੇ। ਸਕੈਮ ਕਾਲਸ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਤੁਹਾਨੂੰ ਰੋਜ਼ ਕਾਲਸ ਆਉਂਦੀਆਂ ਨੇ, ਉਹ ਚਾਹੇ ਟੀਵੀ ਸਰਵਿਸ, ਮੈਡੀਕੇਅਰ ਬੈਨੀਫਿਟਸ, ਕਿਸੇ ਇੰਸ਼ੋਰੈਂਸ ਕੰਪਨੀ ਵੱਲੋਂ, ਜਾਂ ਕਿਸੇ ਬੈਂਕ ਵੱਲੋਂ ਕਿਸੇ ਐਮਬੈਸੀ ਦੇ ਏਜੰਟ ਬਣ ਕੇ ਅੱਜ ਵੀ ਲੋਕਾਂ ਨੂੰ ਠੱਗਿਆ ਜਾ ਰਿਹਾ ਹੈ। ਮੈਂ ਇੱਕ ਦਰਸ਼ਕਾਂ ਦੀ ਜਾਣਕਾਰੀ ਲਈ ਇਹ ਗੱਲ ਜ਼ਰੂਰ ਕਰਨੀ ਚਾਹਾਂਗਾ ਕਿ ਇਹ ਬਹੁਤ ਜ਼ਰੂਰੀ ਹੈ, ਤੁਸੀਂ ਆਪਣੀ ਜਿਹੜੀ ਕ੍ਰੈਡਿਟ ਫਾਈਲ ਆ ਉਹ ਤਿੰਨਾਂ ਜਿਹੜੇ ਕ੍ਰੈਡਿਟ ਬਿਊਰੋਜ਼ ਨੇ ਉਹਨਾਂ ਉੱਤੇ ਉਸ ਨੂੰ ਲੌਕ ਕੀਤਾ ਜਾਵੇ, ਜਿਸ ਤਰ੍ਹਾਂ ਐਕਸਪੀਰੀਅੰਸ ਹੈ, ਇਕੁਈਫੈਕਸ ਹੈ, ਟਰਾਂਸ ਯੂਨੀਅਨ ਹੈ। ਇਹ ਕਿਉਂਕਿ ਤੁਹਾਡੀ ਜੇ ਕ੍ਰੈਡਿਟ ਫਾਈਲ ਲੌਕ ਆ ਤਾਂ ਤੁਹਾਡਾ ਜਿਹੜਾ ਕ੍ਰੈਡਿਟ ਆ ਜਾਂ ਉਹਦੇ ਉੱਤੇ ਜੇ ਤੁਹਾਡੇ ਕੋਈ ਵੀ ਕ੍ਰੈਡੈਂਸ਼ੀਅਲਸ ਲੀਕ ਹੋ ਜਾਂਦੇ ਨੇ ਤਾਂ ਉਸ ਦੇ ਉੱਤੇ ਕੋਈ ਠੱਗੀ ਨਹੀਂ ਕੀਤੀ ਜਾ ਸਕਦੀ। ਦੂਜੀ ਗੱਲ ਇਹ ਹੈ ਕਿ ਜਿਹੜੀ ਗਵਰਨਮੈਂਟ ਏਜੰਸੀਜ਼ ਤੁਹਾਨੂੰ ਕਦੇ ਵੀ ਟੈਕਸਟ ਮੈਸੇਜ, ਈਮੇਲ ਜਾਂ ਫੋਨ ਰਾਹੀਂ ਕਦੇ ਵੀ ਕਿਸੇ ਕਿਸਮ ਦੀ ਕਾਰਵਾਈ ਲਈ ਉਹ ਤੁਹਾਨੂੰ ਨਹੀਂ ਸੰਪਰਕ ਕਰੇਗੀ, ਤੇ ਉਹ ਤੁਹਾਨੂੰ ਹਮੇਸ਼ਾ ਸਰਟੀਫਾਈਡ ਮੇਲ ਜਾਂ ਮੇਲ ਦੇ ਵਿੱਚ ਤੁਹਾਨੂੰ ਪਾ ਕੇ ਕੋਈ ਵੀ ਉਹ ਤੁਹਾਤੋਂ ਜਾਣਕਾਰੀ ਮੰਗਣਗੇ ਜਾਂ ਤੁਹਾਨੂੰ ਜਾਣਕਾਰੀ ਉਸ ਬਾਰੇ ਦੇਣਗੇ। ਇਹ ਐਪੀਸੋਡ ਕਿਸੇ ਖਬਰ ਕਰਕੇ ਨਹੀਂ ਕੀਤਾ, ਬਲਕਿ ਗਲਤ ਕੰਮਾਂ ਤੋਂ ਪਰਹੇਜ਼ ਕਰਨ ਦੀ ਇੱਕ ਅਪੀਲ ਹੈ। ਇਹ ਕਹਾਵਤ ਹੈ ਕਿ ਚੋਰ ਨੂੰ ਖਾਂਦੇ ਨੂੰ ਨਾ ਦੇਖੋ, ਉਸ ਦੇ ਪੈਂਦੀਆਂ ਦੇਖੋ। ਸੋ ਹੋਪਫੁਲੀ ਕਿਸੇ ਨਾ ਕਿਸੇ ਨੂੰ ਇਸ ਚੀਜ਼ ਦਾ ਅਹਿਸਾਸ ਹੋਊਗਾ ਕਿ ਜਿਹੜੇ ਆਪਣੇ ਲੋਕ ਇਹ ਗਲਤ ਕੰਮਾਂ ਦੇ ਵਿੱਚ ਪੈ ਰਹੇ ਨੇ, ਉਹ ਤੁਹਾਡੀ ਆਉਣ ਵਾਲੀ ਜਿਹੜੀ ਜਨਰੇਸ਼ਨ ਆ ਜਾਂ ਤੁਹਾਡੇ ਜਿਹੜੇ ਮੌਜੂਦਾ ਜਿਹੜੇ ਲੋਕ ਨੇ ਉਹਨਾਂ ਵਾਸਤੇ ਇਹ ਬਹੁਤ ਉਹਨਾਂ ਨੂੰ ਦੁਖਦਾਈ ਉਹਨਾਂ ਵਾਸਤੇ ਹੋਊਗੀ। ਸੋ ਆਪਣਾ ਰੱਖੋ ਖਿਆਲ। ਸਤਿ ਸ਼੍ਰੀ ਅਕਾਲ।